ਸਿੱਧੂ ਨੂੰ ਸਜ਼ਾ ਹੋਈ ਆ ਸਾਲ ਇੱਕ ਜੇ ਕੱਟ ਅੰਦਰ ਆਉਣਗੇ ਤਾਂ ਕੋਈ ਵੱਡੀ ਗੱਲ ਨਹੀਂ ਬਾਦਲ ਸਾਹਿਬ ਨੇ ਕਿੰਨੀਆਂ ਜੇਲ੍ਹਾਂ ਕੱਟੀਆਂ ਕਈ ਲੀਡਰਾਂ ਨੇ ਕਿੰਨੀਆਂ ਜੇਲ੍ਹਾਂ ਕੱਟੀਆਂ ਉਹ ਨਸ਼ੇ ਦੇ ਦੋਸ਼ ਚ ਨਹੀਂ ਨਾ ਅੰਦਰ ਚੱਲੇ ਇਹ ਤੇ ਜਿਹੜਾ ਆ ਕੋਈ ਗੱਲ ਨੀ ਕਤਲ 323 ਦੇ ਥੱਲੇ ਉਹ ਸਜ਼ਾ ਦੇਤਾ ਯਾਰ ਸਜ਼ਾ ਦੇਤੀ ਇੱਕ ਮਿੰਟ ਯਾਰ ਇੱਕ ਮਿੰਟ ਨਹੀਂ ਮੇਰੀ ਪਹਿਲਾਂ ਗੱਲ ਜਾਨ ਚਲੀ ਗਈ ਕੋਰਟ ਨੇ ਪਹਿਲਾਂ ਬਰੀ ਕੀਤਾ ਕੋਰਟ ਨੇ ਹੁਣ ਸਜ਼ਾ ਦੇਤੀ ਸਜ਼ਾ ਭੁਗਤਣ ਨੂੰ ਤਿਆਰ ਆ ਚੀਮਾ ਸਾਹਿਬ ਉਹ ਸਜ਼ਾ ਦੇਤੀ ਨਾ ਚੀਮਾ ਸਾਹਿਬ ਜਿਹੜੇ ਲੋਕ ਹੱਸਦੇ ਉਹਨਾਂ ਦੀ ਗੱਲ ਕਰਦੇ टिप्पणी कर नहीं सकते है जो टिप्पणी करना चाहोगे पार्टी दो फल होंगी नजर आ रही है सुखजिंदर रंधावा कहते हैं कि जो काम हाई कमांड नूं करना चाहिए देखो उन्हां दे पोलीटिकल विरोधी हैगे ने सुखी रंधावा पर उन्हां नूं सुखी रंधावा जी नूं इह नहीं भुलना चाहीदा कि डिप्टी सीएम दी कुर्सी जिहड़ी ओह मिली सी ओह सिद्धू करके मिली सी उन्हां नूं नहीं उन्हां नूं किसे ने डिप्टी सीएम दी कुर्सी ते नहीं सी बिठाउणा देखो असीं सिद्धू साहिब नूं मिलण वास्ते आए आ हुण अग्गे की अग्गे उन्हां दा देखो हुण इह तां पार्टी ने देखना हैगा ना असीं सिद्धू साहिब दे नाल आ असीं सिद्धू साहिब नूं मिलण आए आ सो असीं उन्हां नाल गल हमारे मित्र हैं तो उनके लिए हम आए अगर उनको किसी पे कोई मुसीबत आती है उसके साथ खड़े होना चाहिए रहना चाहिए कि नहीं रहना चाहिए प्रेसिडेंट भी आया देखिए मैं तो आया हूँ इसलिए कि सिद्धू साहब ने कांग्रेस पार्टी का काम किया है और आज पंजाब के इशूज उत्ते चाहे वो नौजवान बच्चों का इशू है चाहे किसानों का इशू है चाहे ड्रग्स का इशू है या बिजली का इशू है पंजाब के इशूज से सिद्धू साहब जो काम कर रहे हैं उन्होंने नाम कर क्या नवदेव चीमा अभी गए थे अंदर वो कह रहे हैं कि इतना कोई बड़ा मामला नहीं है कौन सा ड्रग्स का देखिए सुनिए सिद्धू साहब ने बोला है कि आई गो बिफोर दी मेजेस्टी ऑफ लॉ कानून जो सबसे ऊपर है जो कानून ने कहा है सबको मंजूर है जी सिद्धू साहब इस मौके पर भी छोड़ नहीं रहे कांग्रेस आला कमान की कांग्रेस साथ में है आपके कोई पार्टी के प्रधान नहीं आए कोई मौजूदा विधायक नहीं आया देखिए हमारे दावा तो यहाँ तक कह रहे हैं कि अच्छा हुआ सुप्रीम कोर्ट ने ये काम कर दिया देखो इस तरह है हर बंदे का अपना व्यू प्वाइंट है मेरा व्यू प्वाइंट यह है कि देखो किसी वेले बंदे को गलती अगर कोई हुई है तो कानून ने अपना इंसाफ किया है तो बंदा जिहड़ा वो कहिंदा मैं कानून नूं मन रहा मैं कानून देके झुक रहा और वो कानून देके सरेंडर करन जा रहे ने ते एक एक पहलू एक है ये कोई शक्ति ना, ना, दूसरा पहलू यह है दूसरा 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 पहलू यह है कि सिद्धू साहब जड़े ने वो पंजाब के इशू के लिए पंजाबियों के नाल खड़े ने अभी सब उन्होंने नाल खड़े हैं कांग्रेस कांग्रेस खड़ी है अश्विनी सेखरी इंडियन नेशनल कांग्रेस का वर्कर है और एएससी का मेंबर है ते हर बंदा अपने काम च बिजी है मेरी मैं समझना मेरा इतने आना जरूरी सी कांग्रेस का किसी वर्कर नाल भी किले जायती होंगी खड़ोना चाहिए नंबर टू चली गई वो सरेंडर इस मामले में उनको सजा हुई है सरेंडर कर रहे हैं आप लगते हैं इतना इवेंट बनाने की जरूरत थी सारा इवेंट के हम तो उनको उनके पास आए इवेंट तो आप लोग बना रहे हैं जायती हो रही है क्या सुप्रीम कोर्ट का ऑर्डर जायती है नहीं नहीं वो जायती नहीं मैं ये बोल रहा हूँ किसी वर्कर के साथ अगर कोई जायती हो तो कांग्रेस वाले सबको साथ में खड़े होना चाहिए ये कोर्ट के ऑर्डर के तो सरेंडर कर रहे हैं ना जी कोर्ट के ऑर्डर का पता नहीं बयान मिला नहीं लीडर ने मुझे कोई बयान नहीं सी देने चाहिए ये सिद्धू साहब के खिलाफ बयान दे रहे हैं देखो जी हर बंदे ने अपनी अपनी गल करनी है सुप्रीम कोर्ट के ऑर्डर नु ओबे करना करेंगे सर कोई सरेंडर करने का हले कोई प्लान नहीं है हले हले पाई नहीं सर कुछ नहीं कुछ नहीं सर कुछ नहीं कुछ नहीं मेरे अपने डॉक्यूमेंट्स हैं गलबात की सर हले कोई गलबात नहीं हुई सर
ਸਿੱਧੂ ਸਾਹਿਬ ਨੇ ਵੀ ਅਕਾਲੀ ਦਾ ਕਹਿਤਾ ਸੀਗਾ ਕਿ ਜੋ ਵੀ ਅਦਾਲਤ ਦਾ ਹੁਕਮ ਹੈ ਉਹ ਮੈਂ ਮੰਨਾਂਗਾ ਅਤੇ ਜੋ ਹੁਕਮ ਦੀ ਪਾਲਣਾ ਕਰਾਂ। ਪਰ ਰੰਧਾਵਾ ਸਾਹਿਬ ਕਹਿ ਰਹੇ ਹਾਂ ਪਹਿਲੇ ਦੇਖੋ ਰੰਧਾਵਾ ਸਾਹਿਬ ਕੀ ਕਹਿੰਦੇ, ਮੈਂ ਉਹਦੇ ਲਈ ਕੁਛ ਨੀ ਕਹਿਣਾ ਕਿਉਂਕਿ ਉਹਨਾਂ ਦੀ ਆਪਣੀ ਸੋਚ ਹੋ ਸਕਦੀ ਹੈ। ਪਰ ਇੱਕ ਇਮਾਨਦਾਰ ਸ਼ਖਸੀਅਤ ਆ ਸਰਦਾਰ ਨਵਜੋਤ ਸਿੰਘ ਸਿੱਧੂ, ਜਿਹਨੇ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਹਮੇਸ਼ਾ ਹੀ ਕੀਤੀ ਆ, ਅੱਜ ਪੰਜਾਬ ਦੇ ਲੋਕਾਂ ਦੇ ਨਾਲ ਖੜਿਆ। ਇਮਾਨਦਾਰੀ ਜਿਹੜੀ ਹੈ ਉਹ ਕੁੱਟ ਕੁੱਟ ਕੇ ਨਵਜੋਤ ਸਿੰਘ ਸਿੱਧੂ ਦੇ ਵਿੱਚ ਕਾਂਗਰਸ ਦੇ ਲੀਡਰ ਕਹਿੰਦੇ ਜਿਹੜਾ ਕੰਮ ਸੁਪਰੀਮ ਕੋਰਟ ਦੇ ਵੱਲੋਂ ਇਹ ਤੁਹਾਡੇ ਧਿਆਨ ਚ ਹੁਣ ਹਾਂਜੀ ਕਿਸੇ ਸ਼ਖਸ ਦੀ ਜਾਨ ਗਈ ਹੈ ਉਹਦੇ ਇਲਜ਼ਾਮ ਦੇ ਵਿੱਚ ਸਜ਼ਾ ਹੋਈ ਹੈ ਤੁਹਾਡੇ ਧਿਆਨ ਚ ਹੋਣਾ? ਨਹੀਂ ਉਹ ਤਾਂ ਐਕਸੈਪਟ ਕਰ ਰਹੇ ਜੀ, ਉਹ ਤਾਂ ਜੋ ਮਾਨਯੋਗ ਅਦਾਲਤ ਨੇ ਫੈਸਲਾ ਕੀਤਾ ਉਹ ਤਾਂ ਮੰਨਿਆ ਉਹਨਾਂ ਨੇ। ਨਹੀਂ ਕਿਸ ਨੂੰ ਲਾਇਆ ਮੈਸੇਜ? ਮੈਨੂੰ ਕੋਈ ਨੀ ਪਤਾ ਹੈਗਾ। ਮੈਂ ਦੇਖੋ ਹਰ ਇਨਸਾਨ ਨੂੰ ਕਿਸੇ ਤੇ ਵੀ ਜੇ ਕੋਈ ਭੀੜ ਪੈਂਦੀ ਹੈਗੀ ਆ ਉਹਨੂੰ ਦੁੱਖ ਸੁੱਖ ਦੇ ਵਿੱਚ ਖੜਨਾ ਹਰ ਇੱਕ ਬੰਦੇ ਦਾ ਅਧਿਕਾਰ। ਕਾਂਗਰਸ ਖੜੀ ਹੈ ਸਿੱਧੂ ਸਾਹਿਬ ਦੇ ਨਾਲ? ਸਰੈਂਡਰ ਕਿੰਨੇ ਵਜੇ ਕਰਨਾ ਜੀ? ਡਿਲੇ ਹੋ ਗਿਆ? ਨਹੀਂ ਮੈਨੂੰ ਨਹੀਂ ਪਤਾ ਹੈਗਾ, ਮੈਂ ਇਹਨਾਂ ਨੂੰ ਮਿਲਣ ਲਈ ਆਇਆ ਹਾਂ। ਕੰਬੋਜ ਸਾਹਿਬ ਕੀ ਕਾਂਗਰਸ ਖੜੀ ਹੈ ਸਿੱਧੂ ਸਾਹਿਬ ਦੇ ਨਾਲ? ਦੇਖੋ ਇਹ ਤਾਂ ਹੁਣ ਕਾਂਗਰਸ ਦੇ ਜਿਹੜੇ ਹਾਈਕਮਾਂਡ ਹੈਗੇ ਆ, ਕਾਂਗਰਸ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਨਾਲ ਗੱਲ ਕਰੋ। ਪ੍ਰਧਾਨ ਸਾਹਿਬ ਸੰਗਰੂਰ ਦੇ ਵਿੱਚ ਕੁਛ ਹੀ ਦੂਰੀ ਦੇ ਉੱਤੇ ਨੇ, ਮਿਲਣ ਵਾਸਤੇ ਨਹੀਂ ਆਏ? ਮੈਨੂੰ ਪਤਾ ਨਹੀਂ ਹੈ, ਨਾ ਮੈਨੂੰ ਉਹਨਾਂ ਦੇ ਰੁਝੇਵਿਆਂ ਦਾ ਪਤਾ ਕੁਛ। ਮੈਨੂੰ ਤਾਂ ਆਪਣਾ ਜਿਹੜਾ ਹੈਗਾ ਰਾਤੀ ਮੈਨੂੰ ਸੁਜਿੰਦਰ ਰੰਧਾਵਾ ਕਹਿੰਦੇ ਕਿ ਤੁਸੀਂ ਵੀ ਗਲਤ ਬੰਦੇ ਦੇ ਨਾਲ ਤੁਰ ਰਹੇ ਹੋ, ਕਹਿੰਦੇ ਮੈਨੂੰ ਬੜਾ ਦੁੱਖ ਹੋ ਰਿਹਾ ਲਾਲ ਸਿੰਘ ਉਹਨਾਂ ਦੇ ਪਰਿਵਾਰ। ਮੇਰੀ ਗੱਲ ਸੁਣ, ਮੈਂ ਰੰਧਾਵਾ ਸਾਹਿਬ ਨੂੰ ਵੈਸੇ ਸਤਿਕਾਰ ਕਰਦਾ ਪਰ ਉਹਨਾਂ ਨੂੰ ਆਪਣੀ ਰਾਜਨੀਤੀ ਆ, ਪਹਿਲਾਂ ਉਹੀ ਸੀ ਜਿਹੜੇ ਸਭ ਤੋਂ ਮੁਰੇ ਇਹਨਾਂ ਦਾ ਝੰਡਾ ਚੱਕੀ ਫਿਰਦੇ ਸੀਗੇ। ਮੈਂ ਮੇਰੀ ਗੱਲ ਸੁਣੋ, ਮੈਂ ਪਟਿਆਲਵੀ ਆ, ਇਹ ਸਾਡੀ ਮੇਰੀ ਗੱਲ ਸੁਣੋ ਠੀਕ ਹੈ। ਇਨਸਾਨ ਤੋਂ ਦੁੱਖ ਸੁੱਖ ਆਉਂਦਾ ਰਹਿੰਦਾ ਇਨਸਾਨ ਦੀ ਜ਼ਿੰਦਗੀ ਦੇ ਵਿੱਚ, ਇਨਸਾਨ ਗਲਤੀਆਂ ਦਾ ਪੁਤਲਾ ਹੈ, 100 ਵਾਰੀ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਨੇ ਅਤੇ ਉਹ ਜਿਹੜੀ ਉਹਨਾਂ ਨੇ ਇਸ ਗੱਲ ਨੂੰ ਮਤਲਬ ਕਿ ਕਬੂਲ ਕਰ ਲਿਆ ਮਾਨਯੋਗ ਅਦਾਲਤ ਦਾ ਫੈਸਲਾ। ਜਿੱਥੇ ਤੱਕ ਸ਼ਖਸੀਅਤ ਦੀ ਗੱਲ ਹੈਗੀ ਆ, ਬਹੁਤ ਵੱਡੀ ਸ਼ਖਸੀਅਤ ਹੈਗੀ ਆ ਸਰਦਾਰ ਨਵਜੋਤ ਸਿੰਘ ਸਿੱਧੂ ਜੀ, ਵਰਲਡ ਦੀ ਸ਼ਖਸੀਅਤ ਨੇ, ਕੋਈ ਛੋਟੀ ਸ਼ਖਸੀਅਤ ਨਹੀਂ। ਸੋ ਅਸੀਂ ਪੂਰੇ ਮਤਲਬ ਕਿ ਪਟਿਆਲਵੀ ਕਾਂਗਰਸ ਦੇ ਸੀਨੀਅਰ ਲੀਡਰ ਕਹਿ ਰਹੇ ਨੇ ਜਿਹੜਾ ਕੰਮ ਹਾਈਕਮਾਂਡ ਨੂੰ ਕਰਨਾ ਚਾਹੀਦਾ ਸੀ ਬਾਹਰ ਕੱਢਣ ਵਾਲਾ ਉਹ ਸੁਪਰੀਮ ਕੋਰਟ ਨੇ ਕਰ ਦਿੱਤਾ। ਕਾਂਗਰਸ ਪਾਰਟੀ ਦੇ ਆਪਣੇ ਫੈਸਲੇ ਆ ਤੇ ਮਾਨਯੋਗ ਅਦਾਲਤ ਦੇ ਆਪਣੇ ਫੈਸਲੇ ਆ, ਇਹਨੂੰ ਤੁਸੀਂ ਕਿਵੇਂ ਮਿਲਾ ਸਕਦੇ ਹੈਗੇ? ਜਿਸ ਤਰ੍ਹਾਂ ਦੇ ਲੋਕ ਇਕੱਠੇ ਕੀਤੇ ਜਾ ਰਹੇ ਆ ਸਰ ਕੋਰਟ ਕੇ ਲਈ, ਦੇਖਿਓ ਇਹਦਾ ਫੈਸਲਾ ਤਾਂ ਮਾਨਯੋਗ ਅਦਾਲਤ ਨੇ ਸੁਣਾਤਾ, ਇਹਦਾ ਫੈਸਲਾ ਤਾਂ ਮਾਨਯੋਗ ਨਹੀਂ ਨਹੀਂ ਇਹਦਾ ਫੈਸਲਾ ਤਾਂ ਮਾਨਯੋਗ ਅਦਾਲਤ ਨੇ ਸੁਣਾਇਆ। ਮੈਂ ਕੌਣ ਹੁੰਦਾ ਜੀ? ਮੈਂ ਕੋਈ ਨਹੀਂ ਨਹੀਂ ਮੈਂ ਕੋਈ ਉੱਚਾ, ਮੈਂ ਕੋਈ ਅਦਾਲਤ ਤੋਂ ਉੱਚਾ ਥੋੜੀ ਬੰਦਾ ਹੋ ਗਿਆ। ਤੁਹਾਨੂੰ ਲੱਗਦਾ ਕਾਂਗਰਸ ਨੂੰ ਝਟਕਾ ਲੱਗਿਆ? ਜਾਖੜ ਸਾਹਿਬ ਵੀ ਛੱਡ ਗਏ ਨੇ ਦੂਸਰੇ ਪਾਸੇ, ਸਿੱਧੂ ਸਾਹਿਬ ਨੂੰ ਨੈਚੁਰਲੀ ਹੁੰਦਾ ਹੀ ਆ, ਨੈਚੁਰਲੀ ਹੁੰਦਾ ਹੀ ਆ, ਲੱਗਿਆ ਬਿਲਕੁਲ ਲੱਗਿਆ, ਮੈਂ ਮੰਨਦਾ ਜੀ।